ਹਾਂਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਸਾਡੀ ਅੱਜ ਦੀ ਸਾਈਟ ਸੀ ਸਰਹੰਦ ਲਾਗੇ ਇੱਕ ਪਿੰਡ ਪੈ ਜਾਂਦਾ ਆਦਮਪੁਰ। ਇਸ ਪਿੰਡ ਦੇ ਵਿੱਚ ਇੱਕ ਸ਼ਾਪ ਸੀ, ਜਵੈਲਰੀ ਸ਼ਾਪ, ਉਸ ਨੂੰ ਪ੍ਰੋਟੈਕਟ ਕਰਨਾ ਸੀ। ਇਹ ਪਿੰਡ ਦੇ ਵਿੱਚੋਂ ਅਸੀਂ ਜਾ ਰਹੇ ਹਾਂ, ਗਲੀਆਂ ਦੇ ਵਿੱਚ ਕਾਫੀ ਸੈਂਟਰ 'ਚ ਜਾ ਕੇ ਉਹ ਸ਼ਾਪ ਸੀਗੀ ਜਿਸ ਦਾ ਨਾਮ ਸੀ ਨਰਗਿਸ ਜਵੈਲਰ। ਇਸ ਸ਼ਾਪ ਤੇ ਸਿਕਿਉਰਿਟੀ ਅਲਾਰਮ ਸਿਸਟਮ ਲਗਾਇਆ ਗਿਆ। ਮੇਨ ਸਿਕਿਉਰਿਕਸ ਦਾ ਵਾਈਫਾਈ ਪਲੱਸ ਸਿਮ ਵਾਲਾ ਪੈਨਲ ਪਲੱਸ ਸ਼ਟਰ ਤੇ ਸ਼ਟਰ ਵਾਲਾ ਸੈਂਸਰ ਲਗਾਇਆ ਗਿਆ। ਡੋਰ ਤੇ ਡੋਰ ਵਾਲਾ ਸੈਂਸਰ ਲਗਾਇਆ ਗਿਆ ਕਿ ਅਗਰ ਖੋਲ੍ਹਣ ਦੀ ਕੋਸ਼ਿਸ਼ ਕਰੇਗਾ ਹੂਟਰ ਵੱਜੇਗਾ, ਅਲਾਰਮਿੰਗ ਆਏਗੀ। ਹਿਊਮਨ ਸੈਂਸਰ ਲਗਾਇਆ ਗਿਆ ਜੋ ਅਨਆਥੋਰਾਈਜ਼ ਐਂਟਰੀ ਨੂੰ ਰੋਕੇਗਾ, ਤੇ ਵਾਇਰਲੈਸ ਹੂਟਰ ਲਗਾਇਆ ਗਿਆ ਜੋ ਉਹਨਾਂ ਦੀ ਸ਼ਾਪ ਤੇ ਬਾਹਰ ਲੱਗੇਗਾ, ਜੋ ਡੇ ਟਾਈਮ ਅਨਆਥੋਰਾਈਜ਼ ਐਂਟਰੀ ਨੂੰ ਰੋਕੇਗਾ। ਸੋ ਤੁਸੀਂ ਵੀ ਚੋਰੀ ਤੋਂ ਬਚਣ ਲਈ ਆਲਵੇਜ਼ ਯੂਜ਼ ਸਿਕਿਉਰ ਸਿਕਿਉਰਿਟੀ ਸਿਸਟਮ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਐਂਡ ਸ਼ੇਅਰ ਕਰੋ। ਥੈਂਕ ਯੂ ਸੋ ਮਚ। ਤੇ ਫਿਰ ਅਸੀਂ ਇਹ ਵਾਪਸੀ ਆ ਰਹੇ ਹਾਂ ਤੇ ਕਾਫੀ ਅੱਛਾ